ਕੱਥ ਇਲਾਕੇ ਦੀ ਸਿਰਮੌਰ ਸਮਾਜ ਸੇਵੀ ਤੇ ਧਾਰਮਿਕ ਸੰਸਥਾ ਜੈ ਮਾਤਾ ਚਿੰਤਪੁਰਨੀ ਜੀ ਲੰਗਰ ਕਮੇਟੀ ਖਸਨਪੁਰ ਲੱਥ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਵਨ ਮੇਲਾ 2022 ਦੇ ਸਬੰਧ ਵਿੱਚ ਇਸ ਸਾਲ 29 ਜੁਲਾਈ ਤੋਂ 5 ਅਗਸਤ 2022 ਤੱਕ सनातन रीति रिवाजा नाल मां की अखंड जोत प्रज्वलित करके लंगर की रवायती शुरुआत श्री अशोक शर्मा जी यूएसए योग सरप्रस्ती हेठ पिंड अलोह विखे होई संगता दे ढाठा मार की श्रद्धा विच गड़ू च भारी रश लई प्रबंधक मां कवलजीत मनन ते श्री बनारसी दास खुल्लर जी दे पुख्ता प्रबंधा विच 24 घंटे लंगर तो इलावा संगता दे रात ठहरन लई प्रबंध दवाइयां फ्रूट बच्चा दे खान पीन दीआं वस्तुआं संगता की सेवा विच आदि शामिल है। जे एम डी सेवादार परिवार कुलत दे सेवादार वीर ते सेवादार बीबियां वल्लों पूरे तन मन नाल मां दीआं संगता की सेवा कर रहे हैं। कन्नू दी रिपोर्ट। हाँ जी मास्टर जी, ये अज तुसी लंगर कमेटी वाले की कहना चाहते हो? ਅਸੀਂ ਇਸ ਜਗ੍ਹਾ 'ਤੇ ਮਾਂ ਭਗਤ ਸਿੰਘ ਦੇ ਚਰਨਾਂ ਵਿੱਚ ਬੈਠੇ ਹੋਏ ਹਾਂ। ਇਹ ਭੰਡਾਰਾ ਜੋ ਪਿਛਲੇ 32 ਸਾਲ ਤੋਂ ਚੱਲ ਰਿਹਾ, ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਕੁਮਾਰ ਸ਼ਰਮਾ ਜੀ, ਨਿਸ਼ਰ ਕੁਮਾਰ ਜੀ, ਅਸ਼ਟਰ ਕਾਲੀਆ ਜੀ, ਮੰਗਰਾਮ ਕਾਲੀਆ ਜੀ, ਵਰਗੀ ਇੱਕ ਨੇਸ਼ਵਰ ਮਰਵਾਹਾ ਜੀ और होर भी बहुत सारे सज्जन सन जिन्होंने पहला ये इरादा किया और पूरी दी छोटे लेवल तो ये जंग जरा शुरू किया। अज माता रानी की कृपा के नाल बड़ा विशाल लंगर बन गया है। पूरे हिमाचल के बिच जरा का लंगर है जो मनिया जाता है और ये सारा उस महामारी की कृपा की बदौलत है कि वो सज्जन सारे ही अज बहुत चंगे चंगे पदवियां पर हैं या उन्होंने चंगे कारोबार हैं और अज वो अपना बहुत ही योगदान जरा पा रहे हैं। खास करके शर्मा परिवार अशोक शर्मा जी जिन्हों का अभी कोई दस नहीं सकते, जो पहला हिस्सा बन रहे हैं जो भी है दिल खोल इतों कठा होता, बाकी जो कुछ भी है वो उन्होंने वालों ही आता है। अज लंगर आ 32 बार लंगर चल रहा जी और ये लंगर 24 घंटे ही चलता है। अज कितने दिन हो गए लंगर में जिदन आए? 29 नू आए जी। अज 29 तरीक तो आए, अज 3 दिन हो गए, 3 का दिन है और ये 5 तरीक चलेगा। 3 तरीक में माता रानी का जागरण होएगा, जिसके बीच मशहूर पार्टी जी पंजाब दिल्ली की पार्टी भी आ रही है और हर साल की तरह ये जागरण जरा होगा। सारिया संगतान और हर जोड़ के बेनती करते हैं कि जिस तरह पहला भी हर साल इतने बड़ी श्रद्धा भावना के नाल जागरण के लिए आते हैं, इस बार भी सारे ही पूरे इलाके के लोग पूरे प्लाट के कस्टम के सारिया संगत जो पहलों इतने आदियां भी हूँ भी उस तरह ही हूँ महामारी से पहुंचन। और महामारी का शुक्र करते हैं कि 2-3 साल बाद 2.5 साल बाद माता रानी ने सानू ये फिर मौका दिता कि असी लोगों की सेवा कर सकिए। लोगों के कर सकते हाँ जो महामारी वालों सानू आदेश होंगे वही असी सेवा जी करते हैं। जय माता दी। ਕਾਰਾ ਸ਼ੇਰਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਕਾਰਾ ਪੁਣਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਅੱਜ ਅਸੀਂ ਜੀਐਮਡੀ ਪਰਿਵਾਰ ਵੱਲੋਂ ਲੰਗਰ ਖਸਨ ਪਲਾਕ ਕਮੇਟੀ ਨਵਾਂ ਚਿੰਤਪੁਰੇ ਲੰਗਰ ਕਮੇਟੀ ਖਸਨ ਪਲਾਕ ਦਾ 32ਵਾਂ ਵਾਰਸ਼ਿਕ ਪੁਣਾਲਾ। ਇਸ ਦੇ ਵਿੱਚ ਸਾਰੇ ਇਲਾਕੇ ਦੀ ਸੰਗਤ ਖਾਸ ਕਰ ਸਾਡੇ ਯੂਐਸਏ ਤੋਂ ਅਸ਼ੋਕ ਕੁਮਾਰ ਸ਼ਰਮਾ ਜੀ, ਵਿਕਰਮ ਕੁਮਾਰ ਸ਼ਰਮਾ ਜੀ ਜੋ ਬਹੁਤ ਸਾਥ ਸਾਡਾ ਦਿੰਦੇ ਨੇ ਔਰ ਹਰ ਸਾਲ ਸਪੈਸ਼ਲ ਯੂਐਸਏ ਨੂੰ ਚੱਲ ਕੇ ਜਿੰਨੇ ਦਿਨ ਇੱਥੇ ਮਹਾਂਮਾਈ ਦਾ ਲੰਗਰ ਚੱਲਦਾ ਉਹਦੇ ਵਿੱਚ ਹਾਜ਼ਰੀ ਲਾਉਂਦੇ ਨੇ। ਜੋ ਵੀ ਚੰਗੇ ਹਾਂ ਸਾਡੇ ਨਾਲ ਰਹਿੰਦੇ ਨੇ, ਜਿੰਨੇ ਵੀ ਤਿਲ ਫੁੱਲ ਜੋ ਵੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਉਹਨਾਂ 'ਤੇ ਮਹਾਂਮਾਈ ਦੀ ਅਪਾਰ ਕਿਰਪਾ ਹੈ। ਮਾਂ ਮਾਈ ਉਹਨਾਂ ਨੂੰ ਆਸ਼ੀਰਵਾਦ ਦੇਵੇ, ਇਸ ਤੋਂ ਵੀ ਦੁਨੀਆਂ ਚੁਗਲੀਆਂ ਨਾਲ ਕੰਮ ਲਵੇ ਔਰ ਅਸੀਂ ਇਸ ਜਾਗਰਣ ਦਾ ਜੋ 32ਵਾਂ ਸਾਲਾਨਾ ਜਾਗਰਣ ਆ ਭਲਾਕ ਦੀ ਸੰਗਤ ਆ, ਇਲਾਕੇ ਦੀ ਸੰਗਤ ਆ,
असं बहुत बहुत धनवादी हाँ जिन्होंने सानू बड़ा सहयोग देंगे ने। और 3 तरीक न जागरण वाले दिन जो प्लस तो काफ़ी संगत आती है उसका भी असं धनवाद शुरू करते हैं। ਬੁੱਲਾ ਸਾਹਿਬ ਜਿਹੜਾ ਰਹਿਣ ਸਹਿਣ ਦਾ ਪ੍ਰੋਗਰਾਮ ਜਿਹੜਾ ਨਹਾਉਣ ਦਾ ਬਾਥਰੂਮ ਜਾਣ ਦਾ ਕਿੱਦਾਂ ਰੱਖਿਆ ਸਾਰਾ ਪ੍ਰੋਗਰਾਮ? ਹਾਂਜੀ ਹਾਂਜੀ ਨਹਾਉਣ ਦਾ ਵੀ ਇੱਥੇ ਜੇ ਕੋਈ ਆਪਣੇ ਸੱਜਣ ਰਾਤ ਰਹਿੰਦੇ ਨੇ ਸੇਵਾਦਾਰ ਰਹਿੰਦੇ ਨੇ ਲੇਡੀਜ਼ ਰਹਿੰਦੀਆਂ ਨੇ ਰਾਤ ਇਹਨਾਂ ਨੂੰ ਨਹਾਉਣ ਧੋਣ ਦਾ ਟਾਇਲਟ ਵਗੈਰਾ ਸਾਰਾ ਪ੍ਰਬੰਧ ਕੀਤਾ। ਜੈ ਮਾਤਾ ਦੀ ਜੀ। ਸਾਰੀ ਸੰਗਤ ਨੂੰ ਸਾਵਣ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਮਹਾਮਾਈ ਦੀ ਅਪਾਰ ਬਖਸ਼ਿਸ਼ ਹੋਈ ਹੈ, ਕਿਰਪਾ ਹੋਈ ਹੈ ਕਿ 3 ਸਾਲ ਬਾਅਦ ਮਹਾਮਾਈ ਨੇ ਆਪਣੇ ਚਰਨਾਂ ਦੇ ਵਿੱਚ ਪੂਰੇ ਵਰਲਡ ਨੂੰ ਬੁਲਾਇਆ ਅਤੇ ਜੈ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਖੱਸਣ ਭਲੱਥ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਸਾਡੇ ਪਰਮ ਸਤਿਕਾਰ ਯੋਗ ਸ਼੍ਰੀ ਅਸ਼ੋਕ ਸ਼ਰਮਾ ਜੀ USA ਵਾਲੇ, ਵਿਪਨ ਕੁਮਾਰ ਜੀ ਸ਼ਰਮਾ ਸਰਪੰਚ ਸਾਹਿਬ USA ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਬੜਾ ਜਿਹੜਾ ਯੋਗਦਾਨ ਹੁੰਦਾ, ਖੱਸਣ ਪਿੰਡ ਦਾ ਬੜਾ ਯੋਗਦਾਨ ਹੁੰਦਾ ਅਤੇ ਉਸੇ ਯੋਗਦਾਨ ਸਦਕਾ ਇਸ ਵਾਰ ਅਸੀਂ 32ਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਇਹ ਸਾਰੀ ਮਾਤਾ ਰਾਣੀ ਦੀ ਅਪਾਰ ਬਖਸ਼ਿਸ਼ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਸਾਡੇ ਨਾਲ ਜੁੜੀਆਂ ਹੈ, ਔਰ ਬਹੁਤ ਸਾਰਾ ਜਿਹੜਾ ਪਿਆਰ ਜੈ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਖੱਸਣ ਭਲੱਥ ਨੂੰ ਦੇ ਰਹੀਆਂ, ਸਾਰਿਆਂ ਦਾ ਬਹੁਤ ਬਹੁਤ ਅਸੀਂ ਸਤਿਕਾਰ ਕਰਦੇ ਹਾਂ ਜੀ।